तेरा हीरा जन्म गया। तू न कदी नाम जपिया जिंद मेरी, तू न कदी नाम जपिया जिंद मेरी, तेरा हीरा जन्म गया, तेरा हीरा जन्म गया। तू न कदी नाम जपिया जिंद मेरी, तू न कदी नाम जपिया जिंद मेरी, तेरा हीरा जन्म गया, तेरा हीरा जन्म गया। गई एवें उम्रा सारी, बीत गई एवें उम्रा सारी, जदों आया हुक्म फिर करनी तैयारी, जदों आया हुक्म फिर करनी तैयारी, सत संग विच कदे ना गया, तू सत संग विच कदे ना गया, तू न कदी नाम जपिया जिंद मेरी, तू न कदी नाम जपिया जिंद मेरी, तेरा हीरा हीरा जन्म गया। सतनाम वाहेगुरु, सतनाम वाहेगुरु, सतनाम वाहेगुरु, सतनाम वाहेगुरु, सतनाम वाहेगुरु, सतनाम वाहेगुरु, सतनाम कदी नाम जपिया जिंद मेरी, तू न कदी नाम जपिया जिंद मेरी, तेरा हीरा जन्म गया, तेरा हीरा जन्म गया। उम्र बाकी एवें गाफला गवाना, तोबा कर माड़िया कमां दे वल जाना, जिन्नी उम्र बाकी एवें गाफला गवाना, तोबा कर माड़िया कमां दे वल जाना,
छुड़ाना किसे नहीं जग्गियों फड़िया, छुड़ाना किसे नहीं जग्गियों फड़िया, तू न कदी नाम जपिया जिंद मेरी, तू न कदी नाम जपिया जिंद मेरी, तेरा हीरा जन्म गया, तेरा हीरा जन्म गया। राजे राणे गए इत्थों दोवें हाथ झाड़ के, राजे राणे गए इत्थों दोवें हाथ झाड़ के, बादशाह सिकंदर जे गए नी पुकार दे, बादशाह सिकंदर जे गए सी पुकार दे, सब किच एथे धरिया रिहा, सब किच एथे धरिया रिहा, तू न कदी नाम जपिया जिंद मेरी, तू न कदी नाम जपिया जिंद मेरी, तेरा हीरा जन्म गया, तेरा हीरा जन्म गया। तेरा हीरा जन्म गया, पल पल करके छिन छिन करके साढ़े अमोलक श्वास व्यर्थ जा रहे हैं। जदों बच्चे का जन्म होंदा है उस दे जीवन विचों एक दिन कट जाता है, इसे तरह एक एक दिन करके एक एक घड़ी करके पल पल करके सारा जीवन बतीत हो जाता है। माता जानत सुत बड़ो होत है पर ए नहीं जानत के दिन दिन औध घटत है। भगत पीखन जी जिन्हां दी बाणी धन गुरु ग्रंथ साहब जी दे विच अंकित है अपने शब्द विच दस रहे हन, नैनो नीर बहे तन खीणा पए केश दुधवानी, रूदा कंठ शब्द नहीं उचरे अब क्या करे प्राण। किवें बच्चा जवान होंदा है फिर परिवार वाला हो जांदा है फिर वड परिवारी हो जांदा है, ते कितनियां खुशियां मनाउंदा है मनुख जदों बहुत वड्डा परिवार हो जांदा है, पर पता उदों लगदा है जदों सारे जी जवाब दे जांदे हन, फिर शरीर दे सारे अंग जवाब देने शुरू हो जाते हैं, मुख विच दंद ना होन करके शुद्ध बचन नहीं निकल सकता, नैना तो आ मुहारा पानी जान करके कुछ नजर नहीं आता, कन्ना तो सुनिया नहीं जाता, पैर तो सिर तक कंब रहा होंदा है, ते हुण घर वाले भी सोचते हैं भाई इनू तुर जाना चाहिए, ते सारे समय समय सिर जवाब दे के एक पछतावा है अपने मन प्रति के तेरा हीरा जन्म गया, किड्डे अमोलक श्वास वाहिगुरु ने बख्शिश कीते सी, जे किते तैनू श्वासां दी कीमत दा पता होंदा तां तू ए हीरियां लालां तो महंगे श्वास नाम दे लालां दे वणज करके खर्च कर दो तां बाजी जित के जांदो, पर तेरा हीरा जन्म गया।
तेरा हीरा जन्म गया, तेरा हीरा जन्म गया, तू न कदी नाम जपया जिंद मेरी ए, तू न कदी नाम जपया जिंद मेरी ए, तेरा हीरा जन्म गया, तेरा हीरा जन्म गया। जग कूड़ दा पसारा है संतान ने जानिया, जग कूड़ दा पसारा है संतान ने जानिया, बाजी जित गए जिन्ना सच नू पछाणिया, बाजी जित गए जिन्ना सच नू पछाणिया, नाम रंग विच ओ रंगिया गया, नाम रंग विच ओ रंगिया गया, तू न कदी नाम जपिया जिंद मेरी ए, तू न कदी नाम जपिया जिंद मेरी ए, तेरा हीरा जन्म गया, तेरा हीरा जन्म गया। गुरु दी विचार तेरे मन ते ना पैंदी ए, गुरु दी विचार तेरे मन ते ना पैंदी ए, तेरे मन उते कोई गल भी ना बैंदी ए, तेरे मन उते कोई गल भी ना बैंदी ए, मंदे काम करके शरीर तेरा थकेया, मंदे कम करके शरीर तेरा थकेया, दिया पुत्रां दे मोह विच तू की खटिया, दिया पुत्रां दे मोह विच तू की खटिया, कोई साथ ना तेरे रहा, कोई साथ ना तेरे रहा। जे नितनेम तेरे पले होंदा, कोई सतसंग दी घड़ी तेरे पले बद्दी होंदी, ता तू हुण इकला ना रह जांदा। हौले हौले करके दिया पुत्र घर वाली रिश्तेदार सब छड़ गए, फिर शरीर दे सारे अंग जवाब दे गए, हुण तू इकला रह गया। जे नाम जपया होंदा ता नाम तेरा मनोरंजन करदा, नाम तेरे नाल होंदा। धन गुरु नानक पातशाह जी दा महावाक है, नानक गुरु ना चेतनी मन अपने स्यों चेत, छुट्टे तिल बुआड़ ज्यों सुन्ये अंदर खेत, छुट्टे तिल तिलां दे खेत दे विच एक बुआड़ बूटा होंदा, वधदा फुलदा बड़ा है, फुल भी इस दे होंदे हन, पर सारी दी सारी खेती तिलां दी मालक कट के लै जांदा है, पर ओ बुआड़ दे बूटे इकले दे इकले रह जांदे हन। जिन्हां ने संसार ते आके नाम नहीं जपया, सिमरन नहीं कीता, अपने गुरु दी मत नूं धारण नहीं कीता, ओ इकले ही रह जांदे हन। आ इकला रह गया,
ਕਿਉਂਕਿ ਜੀਵਨ ਤਾਂ ਜਾ ਪਹੁੰਚਿਆ ਕਿਨਾਰੇ 'ਤੇ, ਜੀਵਨ ਦਾ ਚੋਲਾ ਫਟ ਗਿਆ, ਪੁਰਾਣਾ ਹੋ ਗਿਆ, ਹੁਣ ਇੱਕ ਦਿਨ ਤਾਂ ਬਾਈ ਬਦਲਣਾ ਪਵੇਗਾ ਨਾ। ਇਸ ਲਈ ਹਜ਼ੂਰ ਕਹਿੰਦੇ ਹਨ ਕਿ ਛੁੱਟੇ ਤਿਲ ਬੁਆੜ ਜਿਉਂ ਸੁੰਨੇ ਅੰਦਰ ਖੇਤ, ਨਾਮ ਹੀ ਤੇਰੇ ਸਾਥ ਜਾਏਗਾ। ਮੰਦੇ ਕੰਮ ਕਰਕੇ ਸਰੀਰ ਤੇਰਾ ਥੱਕਿਆ, ਮੰਦੇ ਕੰਮ ਕਰਕੇ ਸਰੀਰ ਤੇਰਾ ਥੱਕਿਆ, ਦੀਆਂ ਪੁੱਤਰਾਂ ਦੇ ਮੋਹ ਵਿੱਚ ਤੂੰ ਕੀ ਖਟਿਆ, ਦੀਆਂ ਪੁੱਤਰਾਂ ਦੇ ਮੋਹ ਵਿੱਚ ਤੂੰ ਕੀ ਖਟਿਆ, ਕੋਈ ਤੇ ਸਾਥ ਨਾ ਤੇਰਾ ਰਿਹਾ, ਕੋਈ ਸਾਥ ਨਾ ਤੇਰੇ ਰਿਹਾ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀਏ, ਤੂੰ ਨਾ ਕਦੀ ਨਾਮ ਜਪਿਆ, ਨਾਮ ਜਪਿਆ, ਨਾਮ ਜਪਿਆ ਜਿੰਦ ਮੇਰੀਏ, ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ। ਰੁੱਲ ਗਏ ਲਾਲ ਤੇਰੇ ਮਿੱਟੀ ਵਿੱਚ ਗਾਫਲਾ, ਰੁੱਲ ਗਏ ਲਾਲ ਤੇਰੇ ਮਿੱਟੀ ਵਿੱਚ ਗਾਫਲਾ, ਸਰੀਰ ਰੂਪੀ ਚੋਲਾ ਤੇਰਾ ਜਾਂਦਾ ਏ ਪਾਠ ਦਾ, ਸਰੀਰ ਰੂਪੀ ਚੋਲਾ ਤੇਰਾ ਜਾਂਦਾ ਏ ਪਾਠ ਦਾ, ਜੇ ਲੇਖਾ ਤੈਨੂੰ ਦੇਣਾ ਪਿਆ ਅੱਗੇ, ਲੇਖਾ ਤੈਨੂੰ ਦੇਣਾ ਪਿਆ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀਏ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀਏ, ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ। ਗ੍ਰੰਥ ਵਿੱਚ ਜੋਤ ਬਾਣੀ ਦੀ ਹੈ ਜਗ ਦੀ, ਗੁਰੂ ਗ੍ਰੰਥ ਵਿੱਚ ਜੋਤ ਬਾਣੀ ਦੀ ਹੈ ਜਗ ਦੀ, ਨਾਮ ਦਾ ਭੰਡਾਰਾ ਹੈ ਇਹ ਆਖਦੇ ਨੇ ਹਰ ਜੀ, ਨਾਮ ਦਾ ਭੰਡਾਰਾ ਹੈ ਇਹ ਆਖਦੇ ਨੇ ਹਰ ਜੀ, ਕੁੱਲਾਂ ਤਰ ਗਈਆਂ ਜੋ ਨਾਮ ਜਪ ਰਿਹਾ, ਕੁੱਲਾਂ ਤਰ ਗਈਆਂ ਜੋ ਨਾਮ ਜਪ ਰਿਹਾ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ, ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ, ਸਤਨਾਮ ਵਾਹਿਗੁਰੂ, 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 ਵਾਹਿਗੁਰੂ,
ਜਿਨ੍ਹਾਂ ਨੂੰ ਸਵਾਸਾਂ ਦੀ ਕੀਮਤ ਦਾ ਪਤਾ ਹੈ ਇਹ ਉਹੀ ਜਾਣਦੇ ਹਨ। ਭਗਤ ਕਬੀਰ ਜੀ ਦੱਸ ਰਹੇ ਹਨ ਕਿ ਰਹਿਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰਾਤਰੀ ਸ਼ੌਂਕੇ ਬਤੀਤ ਕਰ ਦਿੱਤੀ ਚਾਰ ਪੈਰ ਦਿਨ ਦੇ ਖਾਣ ਪੀਣ ਹਡਾਣ ਤੇ ਧੰਦਿਆਂ ਵਿੱਚ ਸਮਾਪਤ ਕਰ ਦਿੱਤੇ ਤੇ ਇਹ ਹੀਰਾ ਜੋ ਹੀਰੇ ਤੋਂ ਵੀ ਮਹਿੰਗੇ ਸਵਾਸ ਹਨ ਇਹ ਕੌਡੀਆਂ ਦੇ ਬਦਲੇ ਚਲੇ ਗਏ। ਇੱਕ ਅਯਾਲੀ ਨੂੰ ਹੀਰਾ ਲੱਭ ਗਿਆ, ਆ ਜਿਹੜੇ ਬੱਕਰੀਆਂ ਚਾਰਨ ਵਾਲੇ ਹੁੰਦੇ ਹਨ, ਹੀਰਾ ਲੱਭ ਗਿਆ, ਪੱਥਰ ਸਮਝ ਕੇ ਬਈ ਬੜਾ ਸੁੰਦਰ ਪੱਥਰ ਹੈ ਉਸਨੇ ਚੁੱਕ ਕੇ ਜੇਬ ਵਿੱਚ ਪਾ ਲਿਆ। ਕੁਝ ਦਿਨ ਆਪਣੀ ਬੱਕਰੀ ਦੇ ਗਲ ਵਿੱਚ ਪਾਈ ਰੱਖਿਆ, ਬਈ ਬੜਾ ਚੰਗਾ ਲੱਗ ਰਿਹਾ। ਫਿਰ ਉਹਦੇ ਗਲ ਤੋਂ ਲਾਹਾ ਕੇ ਆਪਣੇ ਕੋਲ ਰੱਖ ਲਿਆ ਤੇ ਇੱਕ ਵਾਰ ਕਿਤੇ ਨਦੀ ਪਾਰ ਕਰਨਾ ਸੀ, ਨਦੀਓਂ ਪਾਰ ਕਿਤੇ ਕੰਮ ਜਾਣਾ ਸੀ, ਪੈਸੇ ਕੋਈ ਨਹੀਂ ਤੇ ਮਲਾਂ ਨੂੰ ਕਹਿੰਦਾ ਆ ਪੱਥਰ ਲੈ ਲੈ ਬੜਾ ਸੁੰਦਰ ਹੈ ਤੇ ਮੈਨੂੰ ਪਾਰ ਕਰ ਦੇ। ਕਹਿਣ ਲੱਗਾ ਚਲੋ ਕੋਈ ਗੱਲ ਨਹੀਂ, ਮੈਂ ਆਪਣੀ ਵੱਜ ਨਾਲ ਬੰਨ ਲਵਾਂਗਾ। ਉਸਨੇ ਵੰਝ ਨਾਲ ਬੰਨ ਲਿਆ ਤੇ ਪਾਰ ਕਰ ਦਿੱਤਾ। ਮਲਾਂ ਦੇ ਘਰ ਕੁਝ ਲੋੜ ਸੀ ਤੇ ਉਸ ਵੱਜ ਨਾਲੋਂ ਖੋਲ੍ਹ ਕੇ ਉਹ ਪੱਥਰ ਮਲਾਂ ਦੀ ਘਰਵਾਲੀ ਨੇ ਨਾਲ ਲੈ ਲਿਆ ਤੇ ਬਾਜ਼ਾਰ ਵਿੱਚ ਜਾ ਕੇ ਦੁਕਾਨਦਾਰ ਨੂੰ ਕਹਿੰਦੀ ਹੈ ਜੇ ਦੋ ਬੁੱਕ ਆਟੇ ਦੇ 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 ਮੈਂ ਤਾਂ ਇਹ ਪੱਥਰ ਮੈਂ ਤੈਨੂੰ ਦੇ ਦਿੰਦੀ ਹਾਂ, ਮੇਰੇ ਕੋਲ ਪੈਸਾ ਕੋਈ ਨਹੀਂ। ਉਸਨੇ ਕਿਹਾ ਚਲੋ ਠੀਕ ਹੈ, ਮੈਂ ਆਪਣੀ ਤਕੜੀ ਨਾਲ ਬੰਨ ਲਵਾਂਗਾ ਜਾਂ ਪਿਆ ਰਹੇਗਾ। ਦੋ ਬੁੱਕ ਆਟਾ ਲੈ ਕੇ ਮਲਾਂ ਦੀ ਘਰਵਾਲੀ ਆ ਗਈ। ਇੱਧਰ ਉਸ ਦੁਕਾਨਦਾਰ ਨੂੰ ਉਹ ਜਿਹੜਾ ਕਰੋੜਾਂ ਦਾ ਹੀਰਾ ਸੀ ਉਸਨੇ ਤਕੜੀ ਨਾਲ ਤਾਂ ਕੀ ਬਣਨਾ ਸੀ, ਮਿੱਟੀ ਦੀ ਕੁੱਜੀ ਵਿੱਚ ਰੱਖ ਦਿੱਤਾ, ਚਲੋ ਪਿਆ ਰਹੇ ਸਾਡਾ ਕੀ ਲੈ ਰਿਹਾ। ਇੱਕ ਗਰੀਬ ਮਾਈ ਅਤ ਗਰੀਬ ਆਪਣੀ ਲੜਕੀ ਨੂੰ ਭੇਜਦੀ ਹੈ ਥੋੜੇ ਜਿਹੇ ਜਿਉਂ ਦੇ ਕੇ, ਜਾ ਦੁਕਾਨਦਾਰ ਨੂੰ ਇਹ ਜਿਉਂ ਦੇ ਦੇ ਤੇ ਕੁਝ ਲੂਣ ਮਸਾਲਾ ਕਾਲੀ ਮਿਰਚ ਤੇ ਹੋਰ ਮਸਾਲੇ ਇਹਦੇ ਬਦਲੇ ਜਿਤਨੇ ਕੁ ਦੇਵੀ ਵਾਪਸ ਲੈ ਆਵੀਂ। ਇਹ ਬੱਚੀ ਜਦੋਂ ਆਈ ਇਸਨੇ ਵੇਖਿਆ ਕਿ ਮਿੱਟੀ ਦੀ ਕੁੱਜੀ ਹੈ ਜਗ ਮਗਾ ਰਹੀ ਹੈ, ਹੀਰਾ ਜੋ ਪਿਆ ਸੀ ਕੀਮਤੀ, ਇਹਨੂੰ ਲੂਣ ਮਸਾਲਾ ਤੇ ਹੋਰ ਸਮਾਨ ਲੈਣਾ ਤਾਂ ਭੁੱਲ ਗਿਆ। ਇਹ ਕਹਿਣ ਲੱਗੀ ਬਈ ਦੋ ਸ਼ੇਰ ਜਿਉਂ ਲੈ ਲੈ ਤੇ ਆਹ ਜਿਹੜਾ ਪੱਥਰ ਜੱਗ ਮੰਗਾ ਰਿਹਾ ਇਹ ਮੈਨੂੰ ਦੇ ਦੇ, ਮੈਂ ਇਹਦੇ ਨਾਲ ਖੇਡਿਆ ਕਰਾਂਗੀ। ਸਾਧ ਸੰਗਤ ਬੋਲੋ ਸ਼੍ਰੀ ਵਾਹਿਗੁਰੂ। ਤੇ ਦੁਕਾਨਦਾਰ ਇਤਨਾ ਖੁਸ਼ ਹੈ, ਰੋਮ ਰੋਮ ਪ੍ਰਸੰਨ ਹੈ, ਕਹਿੰਦਾ ਦੋ ਸ਼ੇਰ ਜਿਉਂ ਦੇ ਦੇਵੇਂਗੀ ਇਸ ਪੱਥਰ ਦੇ ਬਦਲੇ, ਸੱਚ ਕਹਿ ਰਹੀ ਹੈ, ਤੈਨੂੰ ਘਰ ਵਾਲੇ ਗੁੱਸੇ ਤਾਂ ਨਹੀਂ ਹੋਣਗੇ। ਆਖਿਆ ਭਾਵੇਂ ਗੁੱਸੇ ਹੋਣ ਕੁਝ ਹੋਵੇ ਪਰ ਮੈਂ ਇਹ ਪੱਥਰ ਜ਼ਰੂਰ ਲੈ ਜਾਣਾ ਹੈ। ਤੇ ਜਦੋਂ ਇਸ ਤਰ੍ਹਾਂ ਹੱਟੀ ਹੱਟੀ ਤੇ ਹੀਰਾ ਵਿਕਦਾ ਵੇਖਿਆ ਤਾਂ ਕਬੀਰ ਜੀ ਦੀ ਹੂਕ ਨਿਕਲ ਗਈ। ਆਖਿਆ ਇਤਨਾ ਅਮੋਲਕ ਕਰੋੜਾਂ ਦਾ ਹੀਰਾ ਤੇ ਹੱਟੀ ਹੱਟੀ ਤੇ ਕੀ ਕੀਮਤ ਪੈ ਰਹੀ ਹੈ। ਪਿਆਰੀ ਸਾਧ ਸੰਗਤ, ਇਹੀ ਸਾਡੇ ਅਮੋਲਕ ਸਵਾਸਾਂ ਦਾ ਹਾਲ ਹੈ। ਕਿੱਡੇ ਅਮੋਲਕ ਸਵਾਸ ਵਾਹਿਗੁਰੂ ਨੇ ਸਾਨੂੰ ਦਿੱਤੇ ਹਨ ਤੇ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਖਰਚ ਕਰ ਰਹੇ ਹਾਂ, ਕਿਸ ਤਰ੍ਹਾਂ ਬੇਕਾਰ ਕਰ ਰਹੇ ਹਾਂ।
ਕਿਸ ਤਰ੍ਹਾਂ ਥਾਂ ਥਾਂ 'ਤੇ ਧੰਦਿਆਂ ਵਿੱਚ, ਐਸ਼ ਪ੍ਰਸਤੀ ਵਿੱਚ, ਵਿਕਾਰਾਂ ਵਿੱਚ ਕਿੱਥੇ ਕਿੱਥੇ ਜਾ ਕੇ ਇਹਨਾਂ ਲਾਲਾਂ ਨੂੰ ਦੇ ਕੇ ਅਤੇ ਉਹ ਵਿਕਾਰ ਹਾਸਿਲ ਕਰਦੇ ਹਾਂ। ਕਬੀਰ ਜੀ ਦੀ ਹੂਕ ਨਿਕਲ ਗਈ, ਏਕ ਅਚੰਭੋ ਦੇਖਿਆ, ਆਖਿਆ ਬੜਾ ਅਸਚਰਜ ਮੈਂ ਵੇਖਿਆ ਕਿ ਹੀਰਾ ਹਟ ਵਿਕਾਏ, ਹੱਟੀ ਹੱਟੀ 'ਤੇ ਹੀਰਾ ਵਿਕ ਰਿਹਾ। ਬਣਜਨ ਹਾਰੇ ਬਾਹਰਾ, ਕੌਡੀ ਬਦਲੇ ਜਾਏ। ਜਿਤਨੇ ਤੱਕ ਕਿਸੇ ਜੋਹਰੀ ਦੀ ਅੱਖ ਨੇ ਇਸ ਹੀਰੇ ਨੂੰ ਨਹੀਂ ਵੇਖਿਆ ਤਾਂ ਇਹਦੀ ਕੀਮਤ ਕੌਡੀ ਹੋ ਗਈ। ਜਿਤਨੇ ਤੱਕ ਮਨੁੱਖ ਨਿਤਨੇਮ ਨਹੀਂ ਕਰਦਾ, ਨਾਮ ਨਹੀਂ ਜਪਦਾ, ਆਪਣੇ ਮਾਲਕ ਦਾ ਸਿਮਰਨ ਨਹੀਂ ਕਰਦਾ, ਤਾਂ ਫਿਰ ਇਹਦੀ ਕੌਡੀ ਵੀ ਕੀਮਤ ਨਹੀਂ ਪੈਂਦੀ। ਬਲਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤਾਂ ਕਹਿੰਦੇ ਹਨ, ਇਹ ਮਨੁੱਖ ਜੇ ਤੇਰੇ ਅੰਦਰ ਇੱਕ ਰੱਤੀ ਵੀ ਨਾਮ ਨਹੀਂ ਨਾ ਵਸਿਆ ਤਾਂ ਏਕ ਰੱਤੀ ਬਿਨ ਏਕ ਰੱਤੀ ਕੇ, ਇੱਕ ਰੱਤੀ ਨਾਮ ਤੋਂ ਬਿਨਾਂ ਤੇਰੀ ਕੀਮਤ ਇੱਕ ਰੱਤੀ ਵੀ ਨਹੀਂ ਪੈਣੀ। ਇੱਕ ਕੌਡੀਆਂ ਦੀਆਂ ਐਡੀਆਂ ਸਾਰੀਆਂ ਰੱਤੀਆਂ ਮਿਲ ਜਾਂਦੀਆਂ ਹਨ। ਇਸ ਲਈ ਤੇਰਾ ਹੀਰਾ ਜਨਮ ਗਿਆ। ਜੇ ਕੋਈ ਇਹਨੂੰ ਸੁਣ ਕੇ ਇੱਕ ਵੀ ਨਿਤਨੇਮ ਕਰਨ ਲੱਗ ਜਾਵੇ, ਜਿਤਨੇ ਬਾਕੀ ਸਵਾਸ ਹਨ ਉਹਨਾਂ ਨੂੰ ਜਪ ਜਪ ਕੇ ਸਫਲ ਕਰਨ ਲੱਗ ਜਾਵੇ, ਤਾਂ ਬਈ ਸਾਡਾ ਸਾਰਿਆਂ ਦਾ ਯਤਨ ਕੀਤਾ ਹੋਇਆ ਸਫਲ ਹੋ ਸਕਦਾ। ਇਸ ਲਈ ਮਨੁੱਛਾ ਜਨਮ ਪ੍ਰਾਪਤ ਹੋਇਆ, ਇਹਨੂੰ ਜਪ ਜਪ ਕੇ ਸਫਲ ਕਰਨਾ। ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ, ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ। ਕਬੀਰ ਜੀ ਨੇ ਇਹੀ ਗੱਲ ਇੱਕ ਸੇਠ ਦੀ ਰੂਹ ਜੋ ਬੈਲ ਦੀ ਜੂਨੀ ਵਿੱਚ ਭਟਕ ਰਹੀ ਹੈ ਉਹਨੂੰ ਸਮਝਾਈ ਸੀ। ਓਏ ਸੇਠ, ਕਿੱਡੇ ਤੂੰ ਸੁੱਖ ਮਾਣਦਾ ਸੈਂ, ਕਿਤਨੇ ਨੌਕਰ ਚਾਕਰ ਤੇਰੇ ਅੱਗੇ ਪਿੱਛੇ ਹੁੰਦੇ ਸਨ, ਹੁਕਮ ਦੀ ਉਡੀਕ ਕਰਦੇ ਸਨ, ਪਰ ਤੂੰ ਨਾਮ ਨਾ ਜਪਿਆ ਤੇ ਅੱਜ ਤੈਨੂੰ ਬੈਲ ਦੀ ਜੂਨੀ ਵਿੱਚ ਪੈਣਾ ਪਿਆ। ਦੱਸ ਹੁਣ ਜਪ ਸਕਦਾ ਚਾਰ ਪਾਉ, ਦੋਏ ਸਿੰਘ ਗੁੰਗ ਮੁਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਹਨ ਕਿ ਚਾਰ ਪਾਉ ਦੋਏ ਸਿੰਘ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਹੁਣ ਦੱਸ, ਚਾਰ ਤੇਰੇ ਪੈਰ ਹਨ, ਗੁੰਗਾ ਤੇਰਾ ਮੂੰਹ ਹੈ, ਦੋ ਸਿੰਘ ਤੇਰੇ ਸਿਰ ਤੇ ਹਨ, ਪੰਜਾਲੀ ਤੈਨੂੰ ਪਾਈ ਹੋਈ ਹੈ, ਤੇ ਮਾਲਕ ਜਦੋਂ ਉਠਾਉਣਾ ਹੁੰਦਾ ਤਾਂ ਸੋਟਾ ਪਹਿਲੇ ਮਾਰਦਾ, ਛੋਟੇ ਦੀ ਜ਼ਬਾਨ ਨਾਲ ਤੈਨੂੰ ਉਠਾਉਂਦਾ, ਛੋਟੇ ਦੀ ਜ਼ਬਾਨ ਨਾਲ ਤੈਨੂੰ ਬਿਠਾਉਂਦਾ। ਦੱਸ ਹੁਣ ਕੋਈ ਰਾਮ ਨਾਮ ਜਪ ਸਕਣਾ? ਕਿੱਡਾ ਸੋਹਣਾ ਤੈਨੂੰ ਅਵਸਰ ਮਿਲਿਆ ਸੀ, ਜੇ ਜਪ ਲੈਂਦੋ ਤਾਂ ਅੱਜ ਤੇਰਾ ਇਹ ਹਾਲ ਨਾ ਹੁੰਦਾ। ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ। ਮਹਾਂਪੁਰਖ ਬੈਠੇ ਹਨ ਤੇ ਕੀ ਤੱਕ ਰਹੇ ਹਨ, ਪੱਠੇ ਤੋਂ ਬਹੁਤ ਸਾਰੇ ਖੋਤੇ ਇੱਟਾਂ ਚੁੱਕੀ ਜਾ ਰਹੇ ਹਨ, ਇਧਰੋਂ ਪੱਕੀਆਂ ਇੱਟਾਂ ਛੱਡ ਕੇ ਆਉਂਦੇ ਹਨ, ਉਧਰੋਂ ਕੱਚੀਆਂ ਇੱਟਾਂ ਲੈ ਕੇ ਆਉਂਦੇ ਹਨ। ਮਹਾਂਪੁਰਖ ਤੱਕ ਰਹੇ ਸਨ ਕਿ ਇੱਕ ਖੋਤਾ ਜੋ ਛੇਤੀ ਛੇਤੀ ਇੱਟਾਂ ਲਦਾ ਕੇ ਤੇ ਭੱਜ ਕੇ ਅੱਗੇ ਹੋ ਜਾਵੇ ਸਾਰਿਆਂ ਤੋਂ, ਤੇ ਪਿਛਲਿਆਂ ਦੇ ਆਉਣ ਤੱਕ ਉਸਨੇ ਹਰੀ ਅੰਗੂਰੀ ਚੱਬ ਲੈਣੇ। ਇਸੇ ਤਰ੍ਹਾਂ ਫਟਾਫਟ ਇੱਟਾਂ ਪਹੁੰਚਾ ਕੇ ਤੇ ਕੱਚੀਆਂ ਇੱਟਾਂ ਲਦਾ ਕੇ ਅੱਗੇ ਆ ਜਾਣਾ, ਫਿਰ ਹਰੀ ਅੰਗੂਰੀ ਚੱਬ ਲੈਣੀ,
ਤੇ ਪਹੁੰਚ ਜਾਣਾ ਕਿ ਇਹ ਤਾਂ ਆਵਾ ਮੁੱਕਣਾ ਹੀ ਨਹੀਂ ਤੇ ਤੇਰਾ ਛੁਟਕਾਰਾ ਕਿੱਥੇ ਹੋਣਾ। ਤੇ ਮਹਾਂਪੁਰਖਾਂ ਨੇ ਜਦੋਂ ਇਹ ਵੇਖਿਆ ਤੇ ਉਹ ਆਪਣੇ ਮਨ ਪ੍ਰਤੀ ਕਹਿਣ ਲੱਗੇ, ਉਹ ਮੇਰੇ ਮਨਾ ਖੋਤਿਆ ਆਵੇ ਹੇਠ ਖਲੋਤਿਆ, ਆਵਾ ਮੁੱਕਣਾ ਨਹੀਂ ਤੈਂ ਛੁੱਟਣਾ ਨਹੀਂ, ਕੋਈ ਹਰੀ ਅੰਗੂਰੀ ਚੱਬ ਲੈ। ਉਹ ਮੇਰੇ ਮਨ ਇਹ ਧੰਦੇ ਤਾਂ ਮੁੱਕਣੇ ਹੀ ਨਹੀਂ ਤੇਰੇ, ਕਿਸੇ ਵੇਲੇ ਵੀ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਕੇ ਆਪਣੇ ਮਾਲਕ ਨੂੰ ਸਿਮਰ ਲਿਆ ਕਰ। ਤੂੰ ਕਵੇਂ ਮੈਂ ਧੰਦੇ ਖਤਮ ਕਰਕੇ ਸਿਮਰਾਂਗਾ ਤਾਂ ਸਰੀਰ ਚਲਾ ਜਾਏਗਾ, ਤੈਨੂੰ ਧੰਦਿਆਂ ਵਿੱਚੋਂ ਵਿਹਲ ਨਹੀਂ ਲੱਗਣ ਵਾਲਾ। ਇਸ ਲਈ ਐਸਾ ਨਾ ਹੋਵੇ ਕਿ ਜਿਤਨੇ ਬਾਕੀ ਸਵਾਸ ਹਨ ਉਹ ਵੀ ਤੇਰੇ ਬਿਨਾਂ ਜਪਣ ਦੇ ਐਵੇਂ ਚਲੇ ਜਾਣ। ਤੇਰਾ ਹੀਰਾ ਜਨਮ ਗਿਆ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀ। ਤੇਰਾ ਹੀਰਾ ਜਨਮ ਗਿਆ, ਹੀਰਾ ਜਨਮ ਗਿਆ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਅੰਮ੍ਰਿਤ ਵੇਲਾ ਹੋਇਆ।
अमृत बरसै अमृत वेले अमृत बरसै दुख दलित्र जान तेरे नसै दुख दलित्र जान तेरे नसै अमृत वेले चमकन तारे अमृत वेले चमकन तारे जाग रहे ने संत प्यारे जाग रहे ने संत प्यारे तुम बीज नाम नहीं बोया तुम बीज नाम नहीं बोया तेरा जीवन पल पल खोया तेरा जीवन पल पल खोया जागे अमृत वेला होया जागे अमृत वेला होया रब दे प्यारे पंछी गाउंदे निरंकार तो सदके जांदे रब दे प्यारे पंछी गाउंदे निरंकार तो सदके जांदे तू भी पढ़ गुरु दी बाणी उठ के तू पढ़ गुरु दी बाणी सुख दाती गुरु मन बाणी ए सुख दाती गुरु मन बाणी नाम बिना जगत सब रोया नाम बिना जगत सब रोया तेरा जीवन पल पल खोया तेरा जीवन पल पल खोया जागे अमृत वेला होया जागे अमृत वेला होया सतनाम वाहेगुरु सतनाम वाहेगुरु सतनाम वाहेगुरु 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 सतनाम वाहेगुरु सतनाम वाहेगुरु सतनाम वाहेगुरु जागे अमृत वेला होया जागे अमृत वेला होया तेरा जीवन पल पल खोया तेरा जीवन पल पल खोया जागे अमृत वेला होया जागे अमृत वेला सब सारे नाम बिना सब कूड़ पसारे
ਪੜ ਲੈ ਧਰਮ ਗ੍ਰੰਥ ਸਭ ਸਾਰੇ, ਨਾਮ ਬਿਨਾ ਸਭ ਕੂੜ ਪਸਾਰੇ, ਸੇਵਾ ਸਿਮਰਨ ਲਾਈਏ ਧਿਆਨ, ਸੇਵਾ ਸਿਮਰਨ ਲਾਈਏ ਧਿਆਨ, ਸਾਥ ਜਾਏਗਾ ਧਰਮ ਇਮਾਨ, ਸਾਥ ਜਾਏਗਾ ਧਰਮ ਇਮਾਨ, ਜੀਵਨ ਹੋ ਜਾਏ ਨਵਾਂ ਨਿਰੋਆ, ਤੇਰਾ ਜੀਵਨ ਹੋ ਜਾਏ ਨਵਾਂ ਨਿਰੋਆ, ਤੇਰਾ ਜੀਵਨ ਪਲ ਪਲ ਖੋਇਆ, ਤੇਰਾ ਜੀਵਨ ਪਲ ਪਲ ਖੋਇਆ, ਜਾਗੀ ਅੰਮ੍ਰਿਤ ਵੇਲਾ ਹੋਇਆ, ਜਾਗੀ ਅੰਮ੍ਰਿਤ ਵੇਲਾ ਦੁਨੀਆ ਸੇਵ ਕਮਾਲ ਹੈ, ਵਿੱਚ ਦੁਨੀਆ ਦੇ ਸੇਵ ਕਮਾਲ ਹੈ, ਗੁਰੂ ਘਰ ਆਪਣੀ ਥਾਂ ਤੂੰ ਬਣਾ ਲੈ, ਗੁਰੂ ਘਰ ਆਪਣੀ ਥਾਂ ਤੂੰ ਬਣਾ ਲੈ, ਨਾਮ ਜਪੀਏ ਤੇ ਅਵਰਾ ਜਪਾਈਏ, ਨਾਮ ਜਪੀਏ ਤੇ ਅਵਰਾ ਜਪਾਈਏ, ਭਲਾ ਕਰਕੇ ਇਹਨੇ ਕੀ ਕਮਾਈਏ, ਭਲਾ ਕਰਕੇ ਇਹਨੇ ਕੀ ਕਮਾਈਏ, ਪ੍ਰਾਣ ਛੁੱਟ ਗਏ ਫਿਰ ਕੁਛ ਵੀ ਨਾ ਹੋਇਆ, ਪ੍ਰਾਣ ਛੁੱਟ ਗਏ ਫਿਰ ਕੁਝ ਵੀ ਨਾ ਹੋਇਆ, ਤੇਰਾ ਜੀਵਨ ਪਲ ਪਲ ਖੋਇਆ, ਤੇਰਾ ਜੀਵਨ ਪਲ ਪਲ ਖੋਇਆ, ਜਾਗੀ ਅੰਮ੍ਰਿਤ ਵੇਲਾ ਹੋਇਆ, ਜਾਗੀ ਅੰਮ੍ਰਿਤ ਵੇਲਾ ਹੋਇਆ, ਗ੍ਰਸਤ ਵਿੱਚ ਇਹਨੂੰ ਸਵਾਰ ਕੇ ਰੱਖੀਏ, ਪੰਜਾਂ ਦੂਤਾਂ ਨੂੰ ਮਾਰ ਕੇ ਰੱਖੀਏ, ਗ੍ਰਸਤ ਵਿੱਚ ਇਹਨੂੰ ਸਵਾਰ ਕੇ ਰੱਖੀਏ, ਢਾਲ ਬਣਾਈਏ ਨਿਤ ਸਿਮਰਨ ਦੀ ਢਾਲ ਬਣਾਈਏ, ਨਿਤ ਸਿਮਰਨ ਦੀ, ਪੰਜੇ ਕੋਲ ਕਕਾਰ ਵੀ ਰੱਖੀਏ, ਪੰਜੇ ਕੋਲ ਕਕਾਰ ਵੀ ਰੱਖੀਏ, ਗੁਰੂ ਬਿਨਾ ਛੁਟਕਾਰਾ ਨਹੀਂ ਹੋਇਆ, ਗੁਰੂ ਬਿਨਾ ਛੁਟਕਾਰਾ ਨਹੀਂ ਹੋਇਆ, ਤੇਰਾ ਜੀਵਨ ਪਲ ਪਲ ਖੋਇਆ, ਤੇਰਾ ਜੀਵਨ ਪਲ ਪਲ ਖੋਇਆ, ਜਾਗ ਅੰਮ੍ਰਿਤ ਵੇਲਾ ਹੋਇਆ, ਜਾਗ ਅੰਮ੍ਰਿਤ ਵੇਲਾ ਹੋਇਆ, ਈਸ਼ਵਰ ਦਾ ਪਰਿਵਾਰ ਇਹ ਸਮਝ ਕੇ, ਈਸ਼ਵਰ ਦਾ ਪਰਿਵਾਰ ਕਰਨੇ ਸਭ ਜੀਵਾਂ ਨਾਲ ਪਿਆਰ, ਕਰਨੇ ਸਭ ਜੀਵਾਂ ਨਾਲ ਪਿਆਰ,
ਸਭ ਹਾਂ ਏਕ ਪਿਤਾ ਦੇ ਬਾਰਕ ਸਭ ਹਾਂ ਏਕ ਪਿਤਾ ਦੇ ਬਾਰਕ ਨਫ਼ਰਤ ਦਾ ਕਰਨੈ ਪਰਹਾਰ ਨਫ਼ਰਤ ਦਾ ਕਰਨੈ ਪਰਹਾਰ ਪ੍ਰਭੂ ਪਾਇਆ ਉਸ ਜੋ ਹਰ ਜੀ ਦਾ ਹੋਇਆ ਪ੍ਰਭੂ ਪਾਇਆ ਉਸ ਜੋ ਹਰ ਜੀ ਦਾ ਹੋਇਆ ਤੇਰਾ ਜੀਵਨ ਪਲ ਪਲ ਖੋਇਆ ਤੇਰਾ ਜੀਵਨ ਪਲ ਪਲ ਖੋਇਆ ਜਾਗ ਅੰਮ੍ਰਿਤ ਵੇਲਾ ਹੋਇਆ ਜਾਗ ਅੰਮ੍ਰਿਤ ਵੇਲਾ ਹੋਇਆ ਸਿੱਖਾਂ ਦਾ ਇਹੋ ਜੀਵਨ ਜਾਗਣ ਪਿਛਲੇ ਪਹਿਰੇ ਅੱਗੋਂ ਗੋਇਆ ਤਿਆਗੀ ਨਿੰਦਰ ਇਹਾ ਲਈਏ ਲਹਿਰੇ ਗੁਰਸਿੱਖ ਦਾ ਜੀਵਨ ਹੈ ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਕੇ ਆਪਣੇ ਮਾਲਕ ਦੇ ਚਰਨਾਂ ਵਿੱਚ ਜੁੜਨਾ ਭਾਈ ਸਾਹਿਬ ਨੰਦ ਲਾਲ ਜੀ ਜੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ 52 ਕਵੀਆਂ ਵਿੱਚੋਂ ਸ਼੍ਰੋਮਣੀ ਕਵੀ ਸਨ ਔਰ ਸੱਚੀ ਭਗਤੀ ਔਰ ਗੁਰੂ ਚਰਨਾਂ ਦੇ ਨਾਲ ਸੱਚਾ ਪਿਆਰ ਕਰਦੇ ਸਨ ਇੱਕ ਵਾਰ ਕੁਝ ਗੁਰਮੁਖਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਮਹਾਰਾਜ ਲੋਕੀ ਯਾਤਰਾ ਕਰਨ ਜਾਂਦੇ ਹਨ ਧਰਮ ਤੀਰਥਾਂ 'ਤੇ ਕੁਝ ਨਾ ਕੁਝ ਤਿਆਗ ਕੇ ਆਉਂਦੇ ਹਨ ਕੁਝ ਨਾ ਕੁਝ ਛੱਡ ਕੇ ਆਉਂਦੇ ਹਨ ਅਤੇ ਤੁਸੀਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਪਾਵਨ ਚਰਨਾਂ ਦੀ ਸ਼ੋਅ ਪ੍ਰਾਪਤ ਅਨੰਦਪੁਰ ਸਾਹਿਬ ਆਨੰਦਮਈ ਧਰਤੀ 'ਤੇ ਤੁਸੀਂ ਪਹੁੰਚੇ ਹੋ ਅਤੇ ਤੁਸੀਂ ਕਿਸ ਚੀਜ਼ ਦਾ ਤਿਆਗ ਕੀਤਾ ਕੋਈ ਕੁਝ ਛੱਡਦਾ ਹੈ ਕੋਈ ਕੁਝ ਛੱਡਦਾ ਹੈ ਤੁਸੀਂ ਕੀ ਤਿਆਗ ਕੀਤਾ ਤਾਂ ਭਾਈ ਸਾਹਿਬ ਨੰਦ ਲਾਲ ਜੀ ਕਹਿਣ ਲੱਗੇ ਕਿ ਮੈਂ ਜਦੋਂ ਤੋਂ ਗੁਰੂ ਦੇ ਚਰਨ ਪਕੜੇ ਹਨ ਮੈਂ ਅੰਮ੍ਰਿਤ ਵੇਲੇ ਨੀਂਦ ਦਾ ਤਿਆਗ ਕਰ ਦਿੱਤਾ ਹੈ ਮੈਂ ਅੰਮ੍ਰਿਤ ਵੇਲੇ ਸੌਣਾ ਹਰਾਮ ਸਮਝਦਾ ਹਾਂ ਮੈਂ ਆਹ ਕੁਝ ਤਿਆਗਿਆ ਕਿਉਂਕਿ ਗੁਰਸਿੱਖਾਂ ਦਾ ਇਹੋ ਜੀਵਨ ਜਾਗਣ ਪਿਛਲੇ ਪੈਰੇ ਅੱਗੋਂ ਗੋਇਆ ਤਿਆਗੀ ਨੀਂਦ ਗੁਰੂ ਨਾਨਕ ਦਾ ਮਾਰਗ ਐਸਾ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਦੇ ਨਹੀਂ ਕਿਹਾ ਭਾਈ ਘਰ ਬਾਰ ਤਿਆਗ ਦੇ ਸੰਸਾਰ ਤਿਆਗ ਦੇ ਗੁਰੂ ਨਾਨਕ ਦਾ ਮਾਰਗ ਹੈ ਭਾਈ ਤੂੰ ਕੁਝ ਨਹੀਂ ਤਿਆਗਣਾ ਅੰਮ੍ਰਿਤ ਵੇਲੇ ਨੀਂਦ ਦਾ ਤਿਆਗ ਕਰ ਦੇ ਉਚਾਰਨ ਕਰੋ ਸ੍ਰੀ ਵਾਹਿਗੁਰੂ ਤੋ ਇਸ ਲਈ ਜਾਗ ਜੇ ਚਾਰ ਪੈਰ ਦਿਨ ਦੇ ਤੇਰੇ ਧੰਦਿਆਂ ਵਿੱਚ ਬੀਤ ਗਏ ਹਨ ਚਾਰ ਪੈਰ ਰਾਤਰੀ ਵੀ ਜੇ ਤੂੰ ਸੌਂ ਕੇ ਗਵਾ ਦਿੱਤੀ ਤਾਂ ਜਿਹੜਾ ਦਿਨੇ ਨਹੀਂ ਜਪਦਾ ਉਹਨੂੰ ਸੱਚਖੰਡ ਤੋਂ 100 ਉਲਾਂਭੇ ਮਿਲਦੇ ਹਨ ਅਤੇ ਜਿਹੜਾ ਰਾਤ ਵੀ ਸੌਂ ਕੇ ਬਿਤਾ ਦੇਵੇ ਅੰਮ੍ਰਿਤ ਵੇਲਾ ਵੀ ਸੌਂ ਕੇ ਬਿਤਾ ਦੇਵੇ ਹਜ਼ੂਰ ਕਹਿੰਦੇ ਨੇ ਉਹਨਾਂ ਨੂੰ ਹਜ਼ਾਰਾਂ ਉਲਾਂਭੇ ਦਰਗਾਹ ਤੋਂ ਮਿਲਦੇ ਹਨ 100 ਉਲਾਂਭੇ ਦਿਨੇ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਹਨ 100 ਉਲਾਂਭੇ ਦਿਨੇ ਕੇ ਰਾਤੀ ਮਿਲਣ ਸਹੰਸ ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ ਹੰਸ ਜੇ ਨੀਂਦਰ ਹੰਸ ਰੂਪੀ ਗੁਰੂ ਕਾ ਸਿੱਖ ਜੇ ਅੰਮ੍ਰਿਤ ਵੇਲੇ ਸੁੱਤਾ ਹੋਇਆ ਤਾਂ ਇਵੇਂ ਸਮਝ ਲਓ ਜਿਵੇਂ ਕਾਂ ਅਤੇ ਹੋਰ ਤ੍ਰਿਗੜ ਪੰਛੀ ਜਿਹੜੇ ਡੱਡਾਂ ਮੱਛੀਆਂ ਖਾਂਦੇ ਹਨ ਇਸੇ ਤਰ੍ਹਾਂ ਉਹ ਗੁਰਸਿੱਖ ਜੇ ਅੰਮ੍ਰਿਤ ਵੇਲੇ ਨਹੀਂ ਜਾਗਦਾ ਤਾਂ ਵਿਕਾਰਾਂ ਦੀਆਂ ਮੱਛੀਆਂ ਖਾ ਰਿਹਾ ਗੁਰੂ ਦੀ ਕਦੇ ਪ੍ਰਸੰਨਤਾ ਪ੍ਰਾਪਤ ਨਹੀਂ ਕਰ ਸਕਦਾ ਜਿਹੜਾ ਅੰਮ੍ਰਿਤ ਵੇਲੇ ਜਾਗ ਕੇ
ਗੁਰੂ ਕਾ ਜਸ ਨਹੀਂ ਕਰਦਾ। ਇਸ ਲਈ ਭਾਈ ਸਾਹਿਬ ਕਹਿੰਦੇ ਨੇ ਮੇਰਾ ਤਾਂ ਜੀਵਨ ਹੀ ਅੰਮ੍ਰਿਤ ਵੇਲਾ ਹੈ। ਮਨੁੱਖ ਦਾ ਜਨਮ ਵੀ ਅੰਮ੍ਰਿਤ ਵੇਲਾ ਹੈ ਔਰ ਗੁਰੂ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਅੰਮ੍ਰਿਤ ਰੂਪੀ ਬਾਣੀ ਬਖਸ਼ ਕੇ ਅਤੇ ਫਿਰ ਬਚਨ ਕੀਤਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਸ 'ਤੇ ਵਡਿਆਈਆਂ ਦੇ ਵਿਚਾਰਨ ਦਾ ਜਿਹੜਾ ਬਈ ਸਭ ਤੋਂ ਸ਼ੁਭ ਸਮਾਂ ਹੈ ਉਹ ਅੰਮ੍ਰਿਤ ਵੇਲਾ ਹੈ। ਜਾ ਕੀ ਅੰਮ੍ਰਿਤ ਵੇਲਾ ਹੋਇਆ, ਜਾ ਕੀ ਅੰਮ੍ਰਿਤ ਵੇਲਾ ਹੋਇਆ, ਤੇਰਾ ਜੀਵਨ ਪਲ ਪਲ ਖੋਇਆ, ਤੇਰਾ ਜੀਵਨ ਪਲ ਪਲ ਖੋਇਆ, ਜਾ ਕੀ ਅੰਮ੍ਰਿਤ ਵੇਲਾ ਹੋਇਆ, ਜਾ ਕੀ ਅੰਮ੍ਰਿਤ ਵੇਲਾ ਹੋਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਸੇਠ ਜੋ ਬੜਾ ਧਨੀ ਸੀ, ਇੱਕ ਦਿਨ ਆਪਣੇ ਬਾਗ ਵਿੱਚ ਸੈਰ ਕਰਨ ਗਿਆ ਅੰਮ੍ਰਿਤ ਵੇਲੇ, ਤੇ ਕੀ ਤੱਕਿਆ ਜਿੱਥੇ ਅੰਮ੍ਰਿਤ ਵੇਲੇ ਆਬੋ ਹਵਾ ਅਤੇ ਅੰਮ੍ਰਿਤ ਵਰਸ ਰਿਹਾ ਹੈ, ਉੱਥੇ ਰੱਬ ਦੇ ਪਿਆਰੇ ਪੰਛੀ ਵੀ ਬੜੀਆਂ ਮਿੱਠੀਆਂ ਬੋਲੀਆਂ ਬੋਲ ਰਹੇ ਹਨ। ਬੜੀ ਮਨ ਨੂੰ ਇਹ ਆਵਾਜ਼ ਚੰਗੀ ਲੱਗੀ, ਮਿੱਠੀ ਲੱਗੀ, ਮਨ ਨੂੰ ਬੜਾ ਸੁੱਖ ਮਿਲਿਆ ਅਤੇ ਆਪਣੇ ਨੌਕਰਾਂ ਨੂੰ ਕਹਿੰਦਾ ਕਿ ਇਹਨਾਂ ਪੰਛੀਆਂ ਨੂੰ ਪਕੜ ਕੇ ਪਿੰਜਰੇ ਵਿੱਚ ਪਾ ਕੇ ਮੇਰੇ ਘਰ ਭੇਜ ਦਿਓ, ਇਹ ਬੋਲੀਆਂ ਮੈਂ ਆਪਣੇ ਘਰ ਸੁਣਿਆ ਕਰਾਂਗਾ ਅੰਮ੍ਰਿਤ ਵੇਲੇ। ਉਚਾਰਨ ਕਰੋ ਸ੍ਰੀ ਸ੍ਰੀ ਵਾਹਿਗੁਰੂ। ਨੌਕਰਾਂ ਨੇ ਹੁਕਮ ਦੀ ਪਾਲਣਾ ਕਰਦਿਆਂ ਪੰਛੀਆਂ 'ਤੇ ਜਾਲ ਪਾ ਕੇ, ਪੰਛੀ ਫਸਾ ਕੇ ਪਿੰਜਰਿਆਂ ਵਿੱਚ ਪਾ ਕੇ ਸੇਠ ਦੇ ਘਰ ਭੇਜ ਦਿੱਤੇ। ਹੁਣ ਰੋਜ਼ ਸਵੇਰੇ ਮਿੱਠੀਆਂ ਮਿੱਠੀਆਂ ਬੋਲੀਆਂ ਬੋਲਣ ਲੱਗੇ। ਇਹ ਸੇਠ ਨੂੰ ਬੜਾ ਚੰਗਾ ਲੱਗਿਆ, ਰੋਜ਼ ਚੰਗੀ ਤੋਂ ਚੰਗੀ ਇਹਨਾਂ ਨੂੰ ਖੁਰਾਕ ਦੇਣ ਲੱਗਾ, ਰੋਜ਼ ਗਿਰੀਆਂ ਖਾਣ ਲੱਗੇ ਪੰਛੀ, ਅਤੇ ਥੋੜ੍ਹੇ ਜਿਹੇ ਦਿਨਾਂ ਵਿੱਚ ਬੜੇ ਮੋਟੇ ਤਾਜ਼ੇ ਹੋ ਗਏ ਅਤੇ ਬੋਲੀਆਂ ਭੁੱਲ ਗਏ ਅਤੇ ਜ਼ਿਆਦਾ ਸੁੱਖ ਆਨੰਦ ਵਿੱਚ ਸੌਂ ਜਾਇਆ ਕਰਨ, ਚੁੱਪ ਕਰਕੇ ਬਹਿ ਜਾਇਆ ਕਰਨ, ਕਿਉਂਕਿ ਪੇਟ ਭਰਿਆ ਹੋਇਆ। ਹੁਣ ਗਾਵੇਗਾ ਕੌਣ? ਉਚਾਰਨ ਕਰੋ ਸ੍ਰੀ ਵਾਹਿਗੁਰੂ। ਸੇਠ ਨੇ ਬੜਾ ਯਤਨ ਕੀਤਾ ਬਈ ਇੰਨਾ ਕੁਝ ਇਹ ਰੋਜ਼ ਖਾ ਜਾਂਦੇ ਹਨ ਅਤੇ ਬੋਲੀਆਂ ਤਾਂ ਬੋਲਦੇ ਨੇ, ਆਖਿਆ ਪਿੰਜਰਿਆਂ ਤੋਂ ਆਜ਼ਾਦ ਕਰ ਦਿਓ, ਇਹਨਾਂ ਨੂੰ ਕੱਢ ਦਿਓ। ਜਦੋਂ ਉਹਨਾਂ ਪੰਛੀਆਂ ਨੂੰ ਪਿੰਜਰਿਆਂ ਤੋਂ ਆਜ਼ਾਦ ਕੀਤਾ ਤਾਂ ਇਹ ਪਰ ਮਾਰਨੇ ਵੀ ਭੁੱਲ ਗਏ ਸਨ, ਇਹ ਬੈਠ ਕੇ ਖਾਣਾ ਹਿੱਲ ਗਏ ਸਨ, ਅਤੇ ਜਦੋਂ ਪਰ ਮਾਰ ਕੇ ਉੱਡ ਨਾ ਸਕੇ ਤਾਂ ਇਹਨਾਂ ਸਾਰਿਆਂ ਪੰਛੀਆਂ ਨੂੰ ਕੁੱਤਿਆਂ ਬਿੱਲਿਆਂ ਕਾਵਾਂ ਨੇ ਖਾ ਲਿਆ। ਇਹ ਇੱਕ ਦ੍ਰਿਸ਼ਟਾਂਤ ਹੈ ਜੋ ਮਹਾਂਪੁਰਖ ਕਿਹਾ ਕਰਦੇ ਸਨ ਕਿ ਮਨੁੱਖ ਵੀ ਇਸੇ ਤਰ੍ਹਾਂ 36 ਪ੍ਰਕਾਰ ਦੇ ਭੋਜਨ ਚੰਗੇ ਤੋਂ ਚੰਗਾ ਖਾ ਪੀ ਕੇ ਫਿਰ ਸੌਂ ਜਾਂਦਾ ਹੈ। ਹਜ਼ੂਰ ਦਾ ਬਚਨ ਹੈ ਬਈ ਗੁਰਸਿੱਖ ਦੀ ਕੀ ਨਿਸ਼ਾਨੀ ਹੈ, ਥੋੜ੍ਹਾ ਸਮੇਂ ਥੋੜ੍ਹਾ ਹੀ ਖਾਵੇ, ਗੁਰਮੁਖ ਸੋਈ ਸਹਿਜ ਸਮਾਵੇ, ਥੋੜ੍ਹਾ ਖਾਣਾ
थोड़ा सौना ते फिर शरीर नूं कोई रोग नहीं लगदा, ते जे पेट भर के 36 प्रकार दे भोजन भी छक लैने हन, ऐल मैल भी माड़े पदार्थ भी छक लैने हन, ते फिर सौं जाना है अमृत वेले उठ के नितनेम भी नहीं करना, ता फिर इस दे शरीर नूं दुख रूपी कुत्ते बिल्ले कां गिरजां एडे दुख आ चंबड़दे हन इहदे शरीर नूं कि इहदे शरीर नूं ही नष्ट कर देंदे हन। उचारण करो श्री वाहिगुरु। क्योंकि जो अमृत वेले जागदा है, कोई महापुरख कह रहे सन कि अमृत वेले दा जागना जे कोई जागे नित, एक बधेंदी आरजा दूजा साहिब आवे चित। जेड़ा मनुख अमृत वेले जाग के सिमरन करदा है, उहदे श्वास बहुत घट खर्च होंदे हन, बहुत घट श्वास उहदे खर्च होंदे हन। बैठत 12, चलत 18, सोबत 32 और भोगत 64। एक समय जेड़ा भोग विलास विकारां विच रहिंदा है मनुख, उहदे 64 श्वास जितने समय विच खत्म होंदे हन, उतने समय विच नाम जपन वाले गुरमुखां दे 12 श्वास खर्च होंदे हन, इसलिए उहनां दी उम्र वध जांदी है। उचारण करो श्री वाहिगुरु। तो इसलिए एक दृष्टांत दे के इन्हां पंछियां दा महापुरख समझा रहे सन कि भाई जेड़ा मनुख मालक दे बख्शे हुए पदार्थ तां खा लैंदा है पेट भर के, ते उहदा सिमरन नहीं करदा, अमृत वेले नहीं जागदा, फिर दुखां दे इहनूं पहाड़ आ डिगदे हन, कुत्ते बिल्ले गिरजां कां दुखां रूपी आ चमड़दे हन ते इसनूं खा जांदे हन। उचारण करो श्री वाहिगुरु। इस लई जाग अमृत वेला होया, पल पल करके जीवन घट रहा, जाग के कुछ कर लईए भाई। जाग अमृत वेला होया, जाग अमृत वेला होया, तेरा जीवन पल पल को, तेरा जीवन पल पल खोया, जागी अमृत वेला खोया, जागी अमृत वेला खोया, तेरा जीवन पल पल खोया, तेरा जीवन पल पल खोया, जागी अमृत वेला होया, जाग अमृत वेला होया।